हाँ जी, स्वागत है जी थोड़ा पंजाब पंजाबी चैनल पर। तो असं पी ए स्टेट की तैयारी कर रहे हैं। अज असी पढ़ांगे वक् वक् पिछोकड़ां दे बच्चों की पहचान ते विघटित अते वंचित बच्चे, है ना। जिवें हर जमात विच दो जां चार अजिहे बच्चे जरूर हुंदे हन जिहड़े पढ़ाई विच भी पिछे, खेडां विच भी कमज़ोर, समाजिक गतिविधियां विच भी पिछे हुंदे हन। ठीक है, उहनां नूं ही आम तौर पर पिछड़े बच्चे कहा जाता है। तो उन्होंने बारे असी एम सी क्यू पढ़ांगे। हाँ जी, फस्ट है एक दूजे नाल कीती गई समाजिक क्रिया अते संचार विच वधेरे असमर्थ होण वर्गे लक्षणा दे प्रगटावे नूं हेठ दित्ते लक्षण दे तौर ते पछाणिया जा सकता है। तो है ऑटिज़म। सम्मिलित सिक्ख्या दा शाब्दिक अर्थ की है? सब नूं सम्मिलित किया जाए, बच्चों अलग भिन्न वातावरण विच बिठाउण ते केड़ा विकास सीमित नहीं हुंदा, बौद्धिक, अकादमिक, समाजिक जां मानसिक। तो है मानसिक। जो बच्चा स्कूली जीवन दे अध विचार अपनी उम्र मुताबिक योग श्रेणी विच इक श्रेणी थल्ले दी जमात दा काम करन विच असमर्थ होवे, उसनू विद्यक तौर ते पछड़िया होया कहा जांदा है। पछड़े हुए बच्चे दा यह परिभाषा किस वल्लों दित्ती गई है? थॉर्नडाइक, सिरिल बर्ट बर्टन, टी के ए मेमन। तो यह दिती गई है सिरिल बर्टन के द्वारा। वो बच्चा जो अपने अध्ययन के मध्यकाल विच अपनी जमात का कार्ज जो उसकी उम्र के अनुसार साधारण है करन विच असमर्थ है, वो केड़ी किस्म का बच्चा है? पछड़ा बच्चा, प्रतिभाशाली बच्चा, सृजनात्मक बच्चा, साधारण बच्चा। तो है पछड़ा बच्चा। समायोजन अनुकूलता का मुख्य कारण है सुहिरदता, स्कूल ना जाना, गरीबी, उच्च शिक्षा की कमी। तो उसका मुख्य कारण है गरीबी। सम्मिलित सिक्ख्या केड़े युग की जरूरत है? विज्ञानिक युग की, आधुनिक युग की, प्रजातंत्र की उपरोक्त विचों कोई भी नहीं। तो है आधुनिक युग की, जो हुण वाला युग चलता पाया है आधुनिक युग। सम्मिलित सिक्ख्या का मुख्य उद्देश की है? बच्चों वाल ध्यान देना, वातावरण का ध्यान रखना, विशेष स्कूल स्थापित करने, हर एक व्यक्ति नूं शिक्षित करना। तो सम्मिलित सिक्ख्या का मुख्य उद्देश है विशेष स्कूल स्थापित करने। सरकार वल्लों किन्ना व्यक्तियों के लिए सीटा राखवियां रखियां जांदियां हन? धनी अमीर व्यक्तियों के लिए, अपराधी व्यक्तियों के लिए, अपंग व्यक्तियों के लिए, तो उपरोक्त विचों कोई भी नहीं। तो वह रखिया जाती हैं अपंग व्यक्तियों के लिए। सी, केड़ा व्यक्ति अपने आप को समाज के लिए भार समझता है? अपराधी, चोर, अपंग, अशिक्षित, मजबूर। तो है अपंग ते असिख्यत व्यक्ति अपने आप को भार समझदा है समाज उत्ते। सम्मिलित सिक्ख्या का अपाहजा दे प्रति की उद्देश है? समाज विच अधिकार दवाना, समाज का अंग समझना, सिक्ख्या का संबंध प्रबंध करना, उपरोक्त सारे। तो उपरोक्त सारे आएगा। ठीक है, समाज विच अधिकार दवाना, समाज का अंग समझना, सिक्ख्या का प्रबंध करना। सीखन अयोग्यता वाले बच्चे पूर्ण समर्था वर्तन विच अयोग हुंदे हन,
ਵਿੱਚ ਬੁੱਧੀ ਦੀ ਘਾਟ ਹੁੰਦੀ ਹੈ, ਗਤੀਵਿਧੀਆਂ ਵਿੱਚ ਧੀਮੇ ਹੁੰਦੇ ਹਨ, ਉਪਰੋਕਤ ਵਿੱਚੋਂ ਕੋਈ ਵੀ ਨਹੀਂ। ਤਾਂ ਆਏਗਾ ਇਹ ਪੂਰਨ ਸਮਰੱਥਾ ਨੂੰ ਵਰਤਣ ਵਿੱਚ ਯੋਗ ਹੁੰਦੇ ਹਨ। ਸਮਾਯੋਜਨ ਨਾ ਕਰ ਪਾਉਣ ਦਾ ਕਾਰਨ ਹੈ ਦੰਡ, ਤਣਾਓ, ਬਿਮਾਰੀ, ਉਪਰੋਕਤ ਸਾਰੇ। ਤਾਂ ਉਪਰੋਕਤ ਸਾਰੇ ਹੀ ਆਉਣਗੇ। ਸੰਮਿਲਿਤ ਸਿੱਖਿਆ ਦਾ ਮਹੱਤਵ ਵੱਧ ਗਿਆ ਹੈ। ਗਰੀਬੀ ਖਤਮ ਕਰਨ ਦੇ ਲਈ ਅਪੰਗ ਬੱਚਿਆਂ ਨੂੰ ਪਰਿਵਾਰ ਅਤੇ ਸਮੁਦਾਇ ਵਿੱਚ ਰਹਿਣ ਯੋਗ ਬਣਾਉਣ ਦੇ ਲਈ, ਸਿੱਖਿਆ ਦੇ ਪੱਧਰ ਨੂੰ ਉੱਚਾ ਉਠਾਉਣ ਦੇ ਲਈ, ਉੱਤਮ ਨਾਗਰਿਕਤਾ ਦੇ ਵਿਕਾਸ ਦੇ ਲਈ। ਤਾਂ ਅਪੰਗ ਬੱਚਿਆਂ ਨੂੰ ਪਰਿਵਾਰ ਅਤੇ ਸਮੁਦਾਇ ਵਿੱਚ ਰਹਿਣ ਯੋਗ ਬਣਾਉਣ ਦੇ ਲਈ ਸੰਮਿਲਿਤ ਸਿੱਖਿਆ ਦੇ ਉਦੇਸ਼ ਕੀ ਹਨ? ਅਧਿਕਾਰਾਂ ਦੀ ਸੁਰੱਖਿਆ, ਸਭ ਦੇ ਲਈ ਸਿੱਖਿਆ, ਭਾਈਚਾਰੇ ਦੀ ਭਾਵਨਾ, ਮਿੱਤਰਤਾ ਦੀ ਭਾਵਨਾ, ਉਪਰੋਕਤ ਸਾਰੇ। ਤਾਂ ਆਏਗਾ ਉਪਰੋਕਤ ਸਾਰੇ। ਪ੍ਰਤਿਭਾ ਨੂੰ ਵਧਾਉਣ ਦੇ ਲਈ ਕਾਰਕਾਂ ਵਿੱਚ ਕੀ ਸ਼ਾਮਿਲ ਹੈ? ਵੰਸ਼, ਸੱਭਿਆਚਾਰਕ ਅਤੇ ਵਾਤਾਵਰਨਿਕ ਕਾਰਨ, ਅਲਪ ਪ੍ਰਾਪਤੀ, ਪ੍ਰਤਿਭਾ, ਉਪਰੋਕਤ ਸਾਰੇ ਹੀ। ਤਾਂ ਇਸ ਵਿੱਚ ਸਾਰੇ ਹੀ ਆਂਸਰ ਆਏਗਾ। ਸਿੱਖਣ ਲਈ ਅਸਮਰਥ ਬੱਚੇ ਹਨ। ਹੌਲੀ ਕਿਰਿਆਵਾਂ, ਫੇਲ ਦੋਵੇਂ ਅਤੇ ਇਹ ਵੀ ਉਪਰੋਕਤ ਵਿੱਚੋਂ ਕੋਈ ਵੀ ਨਹੀਂ। ਇਸ ਵਿੱਚ ਆਏਗਾ ਦੋਵੇਂ, ਏ ਅਤੇ ਬੀ ਦੋਵੇਂ। ਵਿਕਲਾਂਗ ਬੱਚਿਆਂ ਤੋਂ ਅਸੀਂ ਅਜਿਹੇ ਬੱਚੇ ਸਮਝਦੇ ਹਾਂ ਜਿਨ੍ਹਾਂ ਦੀ ਬੁੱਧੀ ਸਾਧਾਰਨ ਤੋਂ ਵੱਧ ਹੋਵੇ, ਜੋ ਪੜ੍ਹਨ ਵਿੱਚ ਧਿਆਨ ਨਹੀਂ ਲਗਾਉਂਦੇ, ਜੋ ਸਰੀਰਕ ਤੌਰ ਦੋਸ਼ ਰੱਖਦੇ ਹਨ, ਉਪਰੋਕਤ ਵਿੱਚੋਂ ਕੋਈ ਵੀ ਨਹੀਂ। ਟਾਈਟਿਨ ਆਏਗਾ ਸੀ, ਜੋ ਸਰੀਰਕ ਦੋਸ਼ ਰੱਖਦੇ ਹਨ। ਹਲਕਾਉਣ ਦਾ ਮਨੋਵਿਗਿਆਨਿਕ ਕਾਰਨ ਹੁੰਦਾ ਹੈ ਘਰ ਜਾਂ ਸਕੂਲ ਵਿੱਚ ਤਣਾਅਪੂਰਨ ਵਾਤਾਵਰਨ ਦਾ ਹੋਣਾ, ਪਾਠਸ਼ਾਲਾ ਵਿੱਚ ਦੂਸਰੇ ਬੱਚਿਆਂ ਦੇ ਨਾਲ ਜ਼ਿਆਦਾ ਖੇਡਣਾ, ਦੂਸਰੇ ਬੱਚਿਆਂ ਨਾਲ ਤੁਲਨਾਤਮਕ ਘੱਟ ਘਰ ਦਾ ਕੰਮ ਮਿਲਣਾ, ਉਪਰੋਕਤ ਵਿੱਚੋਂ ਕੋਈ ਵੀ ਨਹੀਂ। ਤਾਂ ਇਸ ਦਾ ਆਏਗਾ ਇਹ, ਘਰ ਜਾਂ ਸਕੂਲ ਵਿੱਚ ਤਣਾਅਪੂਰਨ ਵਾਤਾਵਰਨ ਦਾ ਹੋਣਾ। ਮਦਿਤ ਮਨਾ ਬੱਚਿਆਂ ਨੂੰ ਅਧਿਆਪਨ ਦੇਣ ਵਿੱਚ ਇਹ ਧਿਆਨ ਰੱਖਣਾ ਚਾਹੀਦਾ ਹੈ, ਪ੍ਰੀਖਿਆ ਪਾਸ ਕਰ ਸਕਣ, ਆਪਣੀ ਰੋਟੀ ਰੋਜ਼ੀ ਕਮਾਉਣ ਦੇ ਲਈ ਵਿਵਸਾਇਕ ਕਿੱਤਾ ਸਿੱਖ ਸਕਣ, ਸ਼੍ਰੇਣੀ ਵਿੱਚ ਜ਼ਿਆਦਾ ਕੰਮ ਕਰਕੇ ਸਾਧਾਰਨ ਬੱਚਿਆਂ ਦੇ ਬਰਾਬਰ ਆ ਜਾਣ, ਉਪਰੋਕਤ ਵਿੱਚੋਂ ਕੋਈ ਨਹੀਂ। ਅਤੇ ਇਸ ਤਾਂ 20 ਦਾ ਆਏਗਾ ਬੀ, ਪ੍ਰਤਿਭਾਵਾਨ ਬੱਚਿਆਂ ਦੀ ਪਹਿਚਾਣ ਕਰਨ ਦੇ ਲਈ ਸਾਨੂੰ ਸਭ ਤੋਂ ਵੱਧ ਮਹੱਤਵ ਅਧਿਆਪਨ ਦੇ ਨਿਰਣੇ ਨੂੰ ਦੇਣਾ ਚਾਹੀਦਾ ਹੈ, ਪਰਿਵਾਰ ਨੂੰ ਜਿਸ ਤੋਂ ਬੱਚਾ ਆਉਂਦਾ ਹੈ ਦੇਣਾ ਚਾਹੀਦਾ ਹੈ, ਵਸਤੂਨਿਸ਼ਠ ਪ੍ਰੀਖਣ ਨੂੰ ਦੇਣਾ ਚਾਹੀਦਾ ਹੈ, ਉਪਰੋਕਤ ਵਿੱਚੋਂ ਕੋਈ ਨਹੀਂ। ਤਾਂ ਇਸ ਦਾ ਸੀ, ਵਸਤੂਨਿਸ਼ਠ ਪ੍ਰੀਖਣ ਨੂੰ ਦੇਣਾ ਚਾਹੀਦਾ ਹੈ। ਭਾਰਤੀ ਰਾਸ਼ਟਰੀ ਸਿੱਖਿਆ ਯੋਜਨਾ 1968, 1986, 1995, 2009। ਇਸ ਦਾ ਆਏਗਾ 1986। ਡਾਊਨ ਸਿੰਡਰੋਮ ਵਿੱਚ ਇਹਨਾਂ ਵਿੱਚੋਂ ਕਿਸ ਵਜ੍ਹਾ ਨਾਲ ਹੁੰਦੀ ਹੈ? ਇਹ ਇੱਕ ਤਰ੍ਹਾਂ ਦੀ ਬਿਮਾਰੀ ਹੈ। ਸਰੀਰਕ ਸੱਟ ਨਾਲ, ਗੁਣਸੂਤਰ ਅਸੁਭਾਵਿਕਤਾ ਨਾਲ, ਐਕਸਕਿਰਨਾਂ ਦਾ ਸਾਹਮਣਾ, ਬਾਹਰੀ ਸਮਾਜਿਕ ਪੱਖ। ਤਾਂ ਇਹ ਹੁੰਦੀ ਹੈ ਗੁਣਸੂਤਰ ਅਸੁਭਾਵਿਕਤਾ ਨਾਲ। ਕਿਹੜੀ ਵਿਸ਼ਿਸ਼ਟ ਬੱਚਿਆਂ ਦੀ ਸਮੱਸਿਆ ਨਹੀਂ ਹੈ? ਆਰਥਿਕ ਸਹਾਇਤਾ ਦੀ ਸਮੱਸਿਆ, ਸਾਧਾਰਨ ਸ਼੍ਰੇਣੀ ਵਿੱਚ ਸਮਾਯੋਜਨ ਦੀ ਸਮੱਸਿਆ, ਸਵੀਕਾਰ ਕਰਨ ਦੀ ਸਮੱਸਿਆ, ਜੀਵਨ ਦੀ ਕਿਰਿਆ ਸ਼ੈਲੀ ਵਿੱਚ ਸੁਤੰਤਰਤਾ ਦੀ ਸਮੱਸਿਆ। ਤਾਂ 24 ਦਾ ਹੈ ਬੀ।
ਸਾਧਾਰਨ ਸ਼੍ਰੇਣੀ ਵਿੱਚ ਸਮਾਯੋਜਨ ਦੀ ਸਮੱਸਿਆ। ਵਿਸ਼ਿਸ਼ਟ ਬੱਚਿਆਂ ਦੇ ਲਈ ਕਿਹੜੀ ਜ਼ਰੂਰਤ ਨਹੀਂ ਹੈ? ਵਿਸ਼ੇਸ਼ ਸੰਸਥਾਵਾਂ ਵਿੱਚ ਪ੍ਰਵੇਸ਼ ਕਰਨ ਦੀ ਜ਼ਰੂਰਤ। ਵਿਸ਼ਿਸ਼ਟ ਬੱਚਿਆਂ ਦੇ ਲਈ ਕਿਹੜੀ ਜ਼ਰੂਰਤ ਉਚਿਤ ਹੈ? ਵਿਸ਼ਿਸ਼ਟ ਬੱਚਿਆਂ ਨੂੰ ਵਿਸ਼ਿਸ਼ਟ ਸਿੱਖਿਆ ਅਤੇ ਸੰਬੰਧੀ ਸੇਵਾਵਾਂ ਦੀ ਜ਼ਰੂਰਤ ਹੈ। ਵਿਸ਼ਿਸ਼ਟ ਬੱਚਿਆਂ ਨੂੰ ਵਿਸ਼ੇਸ਼ ਅਧਿਆਪਨ ਸਮੱਗਰੀ ਦੀ ਜ਼ਰੂਰਤ ਹੈ। ਵਿਸ਼ਿਸ਼ਟ ਬੱਚਿਆਂ ਨੂੰ ਪ੍ਰੇਰਣਾ ਦੀ ਜ਼ਰੂਰਤ ਹੈ। ਤਾਂ ਉਪਰੋਕਤ ਸਾਰੇ ਹੀ ਆਏਗਾ, ਠੀਕ ਹੈ। ਕਿਸ ਦੇ ਵਿਕਾਸ ਲਈ ਦੇਸ਼ ਵਾਸੀਆਂ ਨੂੰ ਸਿੱਖਿਅਤ ਹੋਣਾ ਜ਼ਰੂਰੀ ਹੈ? ਸਮਾਜ ਦੇ ਵਿਕਾਸ ਲਈ, ਮਾਨਸਿਕ ਵਿਕਾਸ ਲਈ, ਰਾਸ਼ਟਰ ਦੇ ਵਿਕਾਸ ਲਈ ਅਤੇ ਲੋਕਤੰਤਰੀ ਵਿਕਾਸ ਦੇਸ਼ ਲਈ। ਤਾਂ 27 ਦਾ ਆਏਗਾ ਸੀ, ਰਾਸ਼ਟਰ ਦੇ ਵਿਕਾਸ ਲਈ। ਆਧੁਨਿਕ ਤਕਨੀਕਾਂ ਰਾਹੀਂ ਬੱਚਿਆਂ ਅੰਦਰ ਕਿਸ ਦਾ ਸੰਚਾਰ ਹੁੰਦਾ ਹੈ? ਗਿਆਨ ਦਾ, ਸਿੱਖਿਆ ਢਾਂਚੇ ਦਾ, ਸਮਾਜਿਕ ਹਾਲਤਾਂ ਦਾ, ਕਿਸੇ ਦਾ ਨਹੀਂ। 28 ਦਾ ਆਏਗਾ ਇਹ, ਗਿਆਨ ਦਾ। ਸੰਮਿਲਿਤ ਸਿੱਖਿਆ ਕਿਹੜੇ ਯੁੱਗ ਦੀ ਲੋੜ ਹੈ? ਵਿਗਿਆਨਿਕ ਯੁੱਗ ਦੀ, ਦੋਵਾਂ ਯੁੱਗਾਂ ਦੀ, ਆਧੁਨਿਕ ਯੁੱਗ ਦੀ, ਉਪਰੋਕਤ ਵਿੱਚੋਂ ਕੋਈ ਵੀ ਨਹੀਂ। ਤਾਂ ਆਏਗਾ ਆਧੁਨਿਕ ਯੁੱਗ ਦੀ। ਸੰਮਿਲਿਤ ਸਿੱਖਿਆ ਦੇ ਅਪਾਹਜਾਂ ਪ੍ਰਤੀ ਕੀ ਉਦੇਸ਼ ਹਨ? ਸਮਾਜ ਦਾ ਅੰਗ ਸਮਝਣਾ, ਸਿੱਖਿਆ ਦਾ ਪ੍ਰਬੰਧ ਕਰਨਾ, ਅਧਿਕਾਰ ਦਵਾਉਣਾ, ਉਪਰੋਕਤ ਵਿੱਚੋਂ ਕੋਈ ਵੀ ਨਹੀਂ। ਤਾਂ ਸਮਾਜ ਦਾ ਅੰਗ ਸਮਝਣਾ। ਸਿੱਖਿਆ ਦੀ ਬਰਾਬਰਤਾ ਦਾ ਅਵਸਰ ਕਿਸਨੇ ਕਿਹਾ ਹੈ? ਅੰਤਰਰਾਸ਼ਟਰੀ ਸਿੱਖਿਆ ਯੋਜਨਾ, ਭਾਰਤੀ ਸਿੱਖਿਆ ਯੋਜਨਾ, ਭਾਰਤੀ ਰਾਸ਼ਟਰੀ ਸਿੱਖਿਆ ਯੋਜਨਾ 1986, ਉਪਰੋਕਤ ਵਿੱਚੋਂ ਕੋਈ ਵੀ ਨਹੀਂ। ਤਾਂ ਸਿੱਖਿਆ ਦੀ ਬਰਾਬਰਤਾ ਦਾ ਅਵਸਰ ਭਾਰਤੀ ਸਿੱਖਿਆ ਯੋਜਨਾ ਨੇ। ਸੰਯੁਕਤ ਸਿੱਖਿਆ ਅਸਮਰੱਥ ਬੱਚਿਆਂ ਨੂੰ ਸਿੱਖਿਆ ਦੇ ਮੌਕੇ, ਸਾਰੇ ਬੱਚਿਆਂ ਨਾਲ ਬਰਾਬਰ ਸਿੱਖਿਆ ਦੇਣਾ, ਬੱਚਿਆਂ ਦੇ ਵਿਕਾਸ ਵਿੱਚ ਸਹਾਇਤਾ, ਏ ਅਤੇ ਬੀ ਦੋਨੋਂ, ਉਪਰੋਕਤ ਵਿੱਚੋਂ ਕੋਈ ਨਹੀਂ। ਤਾਂ ਇਸ ਦਾ ਆਏਗਾ ਏ ਅਤੇ ਬੀ ਦੋਨੋਂ, ਸਾਰੇ ਬੱਚਿਆਂ ਨਾਲ ਬਰਾਬਰ ਸਿੱਖਿਆ ਦੇਣਾ, ਬੱਚਿਆਂ ਦੇ ਵਿਕਾਸ ਵਿੱਚ ਸਹਾਇਤਾ। ਹੇਠ ਲਿਖਿਆਂ ਵਿੱਚੋਂ ਕਿਹੜੇ ਹਾਲਾਤ ਬੱਚੇ ਅਸਮਰੱਥ ਬੱਚਿਆਂ ਨੂੰ ਸਿੱਖਿਆ ਦਿੱਤੀ ਜਾਂਦੀ ਹੈ? ਸਰੀਰਕ ਸਮੱਸਿਆਵਾਂ, ਸੁਣਨ ਸ਼ਕਤੀ ਸਮੱਸਿਆਵਾਂ, ਮਾਨਸਿਕ ਸਮੱਸਿਆ, ਉਪਰੋਕਤ ਵਿੱਚੋਂ ਕੋਈ ਨਹੀਂ। ਤਾਂ ਇਸ ਦਾ ਆਏਗਾ ਬੀ, ਸੁਣਨ ਸ਼ਕਤੀ ਸਮੱਸਿਆ। ਮੰਦ ਸਿੱਖਿਆਰਥੀ ਜਿਨ੍ਹਾਂ ਦੀਆਂ ਸਿੱਖਿਆਤਮਕ ਪ੍ਰਾਪਤੀਆਂ ਉਹਨਾਂ ਦੀਆਂ ਪ੍ਰਕਿਰਤਿਕ ਯੋਗਤਾਵਾਂ ਤੋਂ ਘੱਟ ਹਨ, ਉਹਨਾਂ ਨੂੰ ਆਖਿਆ ਜਾਂਦਾ ਹੈ? ਦੇਖੋ 2011 ਵਿੱਚ ਆ ਚੁੱਕਿਆ ਪਹਿਲੇ ਪ੍ਰਸ਼ਨ। ਪਛੜੇ ਹੋਏ ਬੱਚੇ, ਪ੍ਰਬੁੱਧ ਕਿਸ਼ੋਰ, ਅਪਚਾਰੀ, ਮਾਨਸਿਕ ਤੌਰ 'ਤੇ ਅਵਰੁੱਧ। ਤਾਂ ਇਸ ਦਾ ਆਏਗਾ ਪਛੜੇ ਬੱਚੇ। ਅਨੁਸੂਚਿਤ ਜਨਜਾਤੀ ਦੇ ਬੱਚਿਆਂ ਦੀ ਪ੍ਰਮੁੱਖ ਸਮੱਸਿਆ ਹੈ ਸਕੂਲ ਵਿੱਚ ਉਸਦੀ ਜਾਤੀ ਦੇ ਵਿਦਿਆਰਥੀਆਂ ਦੀ ਸੰਖਿਆ ਦਾ ਘੱਟ ਹੋਣਾ, ਉਸਦੀ ਜਾਤੀ ਵਿੱਚ ਸਿੱਖਿਆ ਦਾ ਪ੍ਰਚਾਰ ਪ੍ਰਸਾਰ ਘੱਟ ਹੋਣਾ, ਜ਼ਿਆਦਾਤਰ ਪਰਿਵਾਰਾਂ ਦਾ ਗਰੀਬ ਹੋਣਾ। ਉਪਰੋਕਤ ਸਾਰੇ ਹੀ ਆਏਗਾ। ਪਛੜੇ ਵਰਗ ਦੇ ਵਿਦਿਆਰਥੀ ਵਿੱਚ ਹੇਠਾਂ ਵਿੱਚੋਂ ਕਿਹੜਾ ਗੁਣ ਨਹੀਂ ਹੁੰਦਾ ਹੈ? ਅਜਿਹੇ ਬੱਚੇ ਬਹੁਤ ਬੁੱਧੀਮਾਨ ਹੁੰਦੇ ਹਨ। ਅਜਿਹੇ ਬੱਚਿਆਂ ਵਿੱਚ ਉਪਯੁਕਤ ਸਿੱਖਿਅਕ ਸਹੂਲਤਾਂ ਦੀ ਕਮੀ ਹੁੰਦੀ ਹੈ। ਅਜਿਹੇ ਬੱਚੇ ਅਮੀਰ ਪਰਿਵਾਰ ਵਾਲੀ ਪਿੱਠਭੂਮੀ ਦੇ ਹੁੰਦੇ ਹਨ। ਉਪਰੋਕਤ ਵਿੱਚੋਂ ਕੋਈ ਵੀ ਨਹੀਂ। ਤਾਂ ਇਸ ਦਾ ਆਏਗਾ ਬੀ, ਅਜਿਹੇ ਬੱਚੇ ਵਿੱਚ ਉਪਯੁਕਤ ਸਿੱਖਿਆ ਸਹੂਲਤਾਂ ਦੀ ਕਮੀ ਹੁੰਦੀ ਹੈ। ਇੱਕ ਅਧਿਆਪਕ ਨੂੰ ਅਨੁਸੂਚਿਤ ਜਾਤੀ ਦੇ ਵਿਦਿਆਰਥੀ ਦੇ ਨਾਲ ਕਿਹੋ ਜਿਹਾ ਵਿਵਹਾਰ ਕਰਨਾ ਚਾਹੀਦਾ ਹੈ? ਸਾਰਿਆਂ ਬੱਚਿਆਂ ਦੇ ਸਮਾਨ ਸਿੱਖਿਅਕ ਅਵਸਰਾਂ ਦੀ ਸਮਾਨਤਾ, ਸਾਰੇ ਉੱਚ ਜਾਤੀ ਦੇ ਬੱਚਿਆਂ ਤੋਂ ਵੱਖ ਕਰਕੇ ਉਹਨਾਂ ਦੀ ਸਿੱਖਿਆ ਵਿਵਸਥਾ ਕਰਨੀ, ਉਸਦੇ ਪ੍ਰਤੀ ਨੀਚ ਜਾਤੀ ਦੇ ਹੋਣ ਦਾ ਭੇਦਭਾਵ ਰੱਖਣਾ ਚਾਹੀਦਾ ਹੈ।
उसके प्रति शुद्ध शांत की भावना रखनी चाहिए है। तो 37 का आएगा ए। बर्ट अनुसार डैश बच्चे हेठले पद्धर की बुद्धि के कारण सिक्ख्यत रूप तो पछड़े होंगे हैं। तो इसका आएगा 75% बच्चे। बर्ट अनुसार पिछड़े बच्चे कमजोर घरेलू वातावरण कारण होंगे हैं। तो इसका आंसर होगा सी 12% बच्चे। ज़्यादातर पछड़े बच्चे डैश समस्यावां नाल उलझते हैं। स्थूल दृष्टि अनुसार हाँ जी तो ऐसी 1 से 40 तक प्रश्न। वीडियो चंगी लगी तो इसको लाइक सब्सक्राइब से शेयर जरूर करना। धन्यवाद।